ओम बापू शरदा राम जी महाराज आपकी सदाई जय। बोल बांके बिहारी लाल की जय, राधा रानी की जय। वारी वार आज 1 अप्रैल 2019 वाह वाह 2002 दे दिन माता जी सानू फिजिकली छड़ के गए, लेकिन ऐसी सुंदर जीवन, ऐसा सुंदर, ऐसा गुरु प्रेम महाराज ने भरिया सीगा उन्होंने विच, विधाता ने, कि कमाल का जीवन उन्होंने बिताया, बड़ा ही सुंदर जीवन, जिन्होंने बापू शरदा राम जी महाराज खुद आपकी बेटी कहते कहते द्वारकानाथ, ता ही मैं भजन च भी यही लिखे है कि बेटी शरदा राम की है अर्धांगनी पति महान की, मैं बेटी द्वारकानाथ की लिखे, क्योंकि बापू शरदा राम जी महाराज कहते होंगे सी कि द्वारकानाथ ये तेरे धर्म दियाँ तेरिया करम दियाँ है बेटियां, ये जड़िया ने संतोष बेटी के नाल जो होर तीन भैन उन्होंने वह कहते ये साड़िया धर्म की बेटियां है। सो इन्ना ज्यादा प्यार किया आपकी बेटिया तरह बापू शरदा राम जी ने खुद भगवान वाह वाह उन्होंने, तो ऐसा सुंदर जीवन माता पिता का, साढ़े पिता जी ने साढ़े माता शांति स्वरूप जी महाराज लांबड़ा साहब वाला उन्होंने आपके बेटा मनिया होया सी। हाँ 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 कैसा सुंदर जीवन, तो ऐसी ऐसा गुरु प्रेम, बस गुरु दे गुणगान करते रहना, उत्थे अमेरिका च होन इंडिया च होन ते ओ बस ऐसा उन्होंने प्रेम दे नाल अखां मतलब भेजणियां करदे सी, जिस वेले भोग लगवांदे सी ते जे साक्षात जिवें बापू शरदा राम जी महाराज खुद आके भोग लगवाने होंगे सी, क्योंकि महाराज साहब के जाने तो बाद जो महाराज साहब समा गए 74 दे विच 4 दिसंबर नूं, उस तो बाद भगत कश्मीर लाल जी जिन्होंने भरा बना के गए थे माता जी का बापू शरदा राम जी, उन्होंने फिर दिती सी हिदायत सजैशन दिस भी तुम भोग लवाया करो भैन जी, हूँ पहले तो बीबी सत्या के हाथ ही खाते होंगे सी बापू शरदा राम जी, डेरे तो कदे खाया नहीं सी उन्होंने, दरबार का लंगर वार नहीं सी खाया, तो वह फिर हम भोग जो लवाते बाप, क्योंकि भगत जी आते होंगे सी साल से एक हफ्ते वास्ते या 10 दिन वास्ते, तो वह उन्होंने फिर एक दिन बाप भगत कश्मीर लाल जी महाराज कह लगे कि मैं भैन जी मैं जो तुम पढ़ना जो भोग लगवा दौ तो उच्चा थोड़ा पढ़ना मैं भी सुनागा तुम की बोलते हो, तो माता जी ने फिर इस तरह पढ़ना कि आओ भोग लगाओ मेरे सतगुर दासा को दर्श दिखाओ सतगुर तेरी वस्तु तेरे आगे दास जाना बनाओ मेरे मोहन, वो बड़ा मतलब कि इन्ना लंबा ये जेड़ा भोग की अरदास हैगी पूरी किसी वेले रिकॉर्ड करन दा मन है, तो वह फिर भोग जिस वे लवा के हटे 10-15 मिनट बस कविता बनती जाए माता जी बोलते जाते कविता राइम दे विच होंदी है, तो भगत कश्मीर लाल महाराज कह भगत ही स्टार्टेड क्राइंग मतलब इमोशनल इन्हें हो गए, कहते भैन जी बापू शरदा राम खुद तुहाडे भोग लवाना लो लान लिए आउंदे ने आप इत्थे, अबोर दी गल है। वाह वाह बहुत खूबसूरत जीवन, और देखो के ए जेड़ा मैं ना ये मैं मंगया है कि हैं जब जब जन्म दुनिया मिलूँ हो यही परिवार प्यारा है तेरा ही बेटा बनूँ, भजन दे विच की है कि जिस वेले उन्होंने फुल असी लैके सारे दरबारों के उत्ते जाके ते हाँ उधर वा बापू हर भगवान जी महाराज ने ऐसा प्रेम ऐसा मतलब कि इज्जत की माता जी की, तो उन्होंने जेड़े फुल उ दरबार के मंदिर ओम श्री ओम दरबार के इस तरह लांबड़ा साहब इसे सारे ने मतलब कुर्सी से सजा के माता जी के फुलों उ रख्या, तो इस तरह पिता जी के जेडे दिसंबर के याग दे पालकी साहब के नाल पिता जी के फुल रखे भी सारी संगत मत्था टेक के लंघे, बड़ा इज्जत मान बड़ा सुंदर जीवन भी उन्होंने जड़ा आना भी बड़ा सुंदर जीवन बिताना भी बड़ा सुंदर ते उन्होंने जाना भी बड़ा सुंदर मेरे माता पिता का, ऐसी कृपा हुई बापू शरदा राम की, तो उन्होंने सेवकों की जय जयकार है, तो माता जी मतलब साढ़े मन दे तसली है कि माता जी खुश गए सी बड़ा, जिस वेले
ਜਿਸ ਵੇਲੇ ਗਏ ਸੀਗੇ 2002 ਦੇ ਵਿੱਚ, ਬੱਚੇ ਬੜੇ ਰੋਂਦੇ ਸੀ, ਅਤੇ ਖਾਸ ਕਰ ਮੇਰਾ ਬੇਟਾ ਦੇਸ਼ ਪਿਆਰ ਵੱਡਾ ਅਤੇ ਭਾਈ ਸਾਹਿਬ ਦੀ ਬੇਟੀ ਗੀਤਾ, ਇਹ ਜ਼ਿਆਦਾ ਰੋਂਦੇ ਸੀ। ਅਤੇ ਫਿਰ ਗੀਤਾ ਦੇ ਸੁਪਨੇ ਦੇ ਵਿੱਚ ਮਾਤਾ ਜੀ ਆਏ, ਕਹਿੰਦੇ ਵੀ ਤੁਸੀਂ ਨਾ ਇਸ ਤਰ੍ਹਾਂ ਆਏ ਉੱਪਰੋਂ ਦੀ ਵੀ ਬਾਪੂ ਸਰਦਾ ਰਾਮ ਜੀ ਨਾਲ, ਕਹਿੰਦੇ ਕਲਾਊਡ ਦੇ ਵਿੱਚੋਂ ਆ ਰਹੇ ਨੇ। ਸ਼ੀ ਵਾਜ਼ ਹਾਰਡਲੀ 8 ਈਅਰਸ ਓਲਡ ਜਦੋਂ ਗੀਤਾ ਨੇ ਆ ਕੇ ਦੱਸਿਆ, ਅਤੇ ਕਹਿੰਦੇ ਇਸ ਤਰ੍ਹਾਂ ਆਏ ਨੇ ਆਸ਼ੀਰਵਾਦ ਦਿੰਦੇ ਹੋਏ ਨਾ ਕਲਾਊਡਸ ਦੇ ਵਿੱਚੋਂ, ਮਾਤਾ ਜੀ ਅਤੇ ਬਾਪੂ ਸ਼ਰਦਾ ਰਾਮ। ਅਤੇ ਮਾਤਾ ਜੀ ਕਹਿੰਦੇ ਨੇ ਗੀਤਾ ਨੂੰ, ਬੇਟਾ ਤੁਸੀਂ ਨਾ ਮੈਨੂੰ ਰੋ ਕੇ ਨਾ ਯਾਦ ਕਰਿਆ ਕਰੋ, ਮੈਨੂੰ ਖੁਸ਼ ਹੋ ਕੇ ਯਾਦ ਕਰਿਆ ਕਰੋ, ਨਹੀਂ ਤਾਂ ਮੇਰਾ ਨਾ ਪਾਠ ਵੇਲੇ ਫਿਰ ਮਨ ਨਹੀਂ ਲੱਗਦਾ। ਸੋ ਇੰਨਾ ਇੰਨਾ ਮਤਲਬ ਕਿ ਸਹੀ ਜਗ੍ਹਾ 'ਤੇ ਗਏ ਨੇ, ਉਹ ਜਾਣਾ ਕਿਉਂ ਨਹੀਂ ਸੀ। ਔਰ ਜਿਸ ਵੇਲੇ ਅਸੀਂ ਤਾਂ ਮੈਂ ਦੱਸ ਰਿਹਾ ਸੀ, ਹਾਂ ਸਾਰੇ ਦਰਬਾਰਾਂ ਤੋਂ ਹੋ ਕੇ ਜਦੋਂ ਸਹਾਰਨਪੁਰ ਅਸੀਂ ਰਾਤ ਰਹੇ ਮਾਤਾ ਜੀ ਦੇ ਫੁੱਲ ਲੈ ਕੇ, ਅਤੇ ਸੁਬਹਾ ਸੁਬਹਾ ਅਸੀਂ ਹਰਿਦੁਆਰ ਵਾਸਤੇ ਜਾਣਾ ਸੀ, ਅਤੇ ਰਾਤੀ ਮਹਾਰਾਜ ਤੋਂ ਛੁੱਟੀ ਲੈ ਲਈ ਸੀਗੀ ਬਾਪੂ ਦਇਆ ਕਿਸ਼ਨ ਜੀ ਮਹਾਰਾਜ, ਅਤੇ ਮਹਾਰਾਜ ਤੋਂ, ਅਤੇ ਕਹਿੰਦੇ ਠੀਕ ਹੈ ਬੇਟਾ ਸਵੇਰੇ ਤੁਸੀਂ ਚਲੇ ਜਾਣਾ। ਅਤੇ ਅਸੀਂ ਬਸ ਵਿਹੜੇ 'ਚ ਸੀਗੇ, ਅਤੇ ਉਹ ਕਹਿਣ ਲੱਗੇ ਵੀ ਤੁਸੀਂ ਰੁਕ ਜਾਓ, ਮਹਾਰਾਜ ਸਾਹਿਬ ਆ ਰਹੇ ਨੇ। ਵਾਹ ਵਾਹ, ਸਵੇਰੇ 5 ਵਜੇ 5:30 ਵਜੇ ਮਹਾਰਾਜ ਸਾਹਿਬ ਆਏ, ਉੱਠ ਕੇ ਉਹ ਆਂਗਨ ਦੇ ਵਿੱਚ, ਉੱਥੇ ਆ ਕੇ ਮੇਰੀ ਮਾਸੀ ਪ੍ਰੇਮ ਫਰੀਦਾਬਾਦ ਵਾਲੇ ਹੈ, ਅਨਿਲ ਦੀ ਮੰਮੀ ਅਤੇ ਵਿਭੋਰ ਦੇ ਦਾਦੀ ਮਾਂ, ਅਤੇ ਉਹ ਕਹਿਣ ਲੱਗੇ ਕਿ ਮਹਾਰਾਜ ਜੀ ਹੁਣ ਸਾਡੇ ਪਰਿਵਾਰ ਦੇ ਵਿੱਚ ਹੀ ਤੁਸੀਂ ਭੇਜ ਦਿਓ, ਹੈਂ ਉਹਨਾਂ ਨੇ ਨਾਮ ਲਿਆ ਵੀ ਉਹਦੇ ਘਰ ਭੇਜ ਦਿਓ ਤੁਸੀਂ, ਕਿਉਂਕਿ ਕਿਤੇ ਤਾਂ ਜਨਮ ਲੈਣਾ ਹੀ ਮੇਰੀ ਭੈਣ ਨੇ, ਤੁਸੀਂ ਉਹ ਸਾਡੇ ਪਰਿਵਾਰ ਦੇ ਵਿੱਚ ਹੀ ਵਾਪਸ ਭੇਜ ਦਿਓ। ਅਤੇ ਮਹਾਰਾਜ ਸਾਹਿਬ ਨੇ ਇਸ ਤਰ੍ਹਾਂ ਧਿਆਨ ਲਗਾਇਆ ਖੜ੍ਹੇ ਖੜ੍ਹੇ, ਅਤੇ ਸੰਸਕ੍ਰਿਤ ਵਿੱਚ ਸ਼ਲੋਕ ਬੋਲੇ ਨੇ ਨਾਨਕੀ, ਅਤੇ ਫਿਰ ਕਹਿਣ ਲੱਗੇ ਨਾ ਬੀਬੀ ਉਹਨਾਂ ਨੇ ਹੁਣ ਜਨਮ ਨਹੀਂ ਲੈਣਾ, ਹੋਰ ਜਨਮ ਨਹੀਂ ਲੈਣਾ, ਮੋਕਸ਼ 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 3 ਵਾਰੀ ਕਿਹਾ ਉਹਨਾਂ ਨੇ, ਮੋਕਸ਼ ਮੋਕਸ਼ ਮੋਕਸ਼। ਇਹੀ ਬਾਪੂ ਹਰਭਗਵਾਨ ਜੀ ਮਹਾਰਾਜ ਨੇ ਵੀ ਕਿਰਪਾ ਕੀਤੀ ਸੀ, ਕਹਿੰਦੇ ਵੀ ਹੁਣ ਤੇਰੇ ਮਾਤਾ ਪਿਤਾ ਉੱਥੇ ਬਾਪੂ ਸ਼ਰਦਾ ਰਾਮ ਦੇ ਚਰਨਾਂ ਦੇ ਵਿੱਚ ਉੱਥੇ ਭਜਨ ਕੀਰਤਨ ਚੱਲ ਰਿਹਾ, ਅਤੇ ਇਸ ਕਰਕੇ ਉਹਨਾਂ ਨੇ ਜਨਮ ਨਹੀਂ ਲੈਣਾ। ਵਾਹ ਵਾਹ, ਕੈਸਾ ਸੁੰਦਰ ਜੀਵਨ ਹੈ, ਵਾਹ। ਅਤੇ ਉਹ ਮੈਂ ਹੁਣ ਇਹ ਸੋਚਦਾ ਕਿ ਕਿਸੇ ਵੇਲੇ ਕਿ ਨਾਨਕੀ ਜਿੰਨਾ ਮੈਨੂੰ ਪ੍ਰੇਮ ਕਰਦੀ ਹੈ, ਨਾਨਕੀ ਪਹਿਲੇ ਮੈਨੂੰ ਗਰਾਇਆ, ਪਹਿਲੇ ਆਪ ਖਵਾਏਗੀ ਬੁਰਕੀ, ਫਿਰ ਆਪ ਖਾਏਗੀ, ਇੰਨਾ ਪ੍ਰੇਮ ਕਰਦੀ ਹੈ ਕਿ ਉਹ ਨਾਨਕੀ ਪਿਛਲੇ ਜਨਮ ਰਹੀ ਹੈ ਮੇਰੇ, ਤੂੰ ਕੀ ਰਹੀ ਹੈ ਕਿ ਤੂੰ ਕੀ ਬਣੇਗੀ ਮੇਰੀ, ਹੈ ਨੈਕਸਟ ਜਨਮ ਦੇ ਜਾਣ, ਮੇਰੀ ਮਾਤਾ ਹੀ ਨੇ ਤਾਂ ਜਨਮ ਲੈਣਾ ਨਹੀਂ, ਆਪਾਂ ਲਿਆ ਤਾਂ ਫਿਰ ਹੈ ਕਿਆ ਪਤਾ ਨਾ। ਭਗਵਾਨ ਕ੍ਰਿਸ਼ਨ ਲਿਖਦੇ ਨੇ ਕਿਸੇ ਜਨਮ ਦੇ ਵਿੱਚ ਤੁਸੀਂ ਉਹ ਪਿਤਾ ਬਣਦੇ ਹੋ, ਕਿਸੇ ਜਨਮ ਵਿੱਚ ਬੇਟਾ ਬਣ ਜਾਂਦੇ ਹੋ, ਕਿਸੇ ਜਨਮ ਦੇ ਵਿੱਚ ਮਦਰ ਬਣ ਜਾਂਦੇ, ਕਿਸੇ ਸਿਸਟਰ ਬਣ ਜਾਂਦੇ ਹੋ, ਕਿਸੇ ਬੇਟੀ ਬਣ ਜਾਂਦੇ ਹੋ, ਹੈਂ। ਵਾਹ ਵਾਹ ਵਾਹ, ਚਲੋ ਇਸੇ ਤਰ੍ਹਾਂ ਮਹਾਰਾਜ ਸਾਰੇ ਪਰਿਵਾਰ ਨੂੰ ਸਾਡੇ ਜੋੜੀ ਰੱਖੇ, ਅਤੇ ਬਾਕੀ ਨਿਊਯਾਰਕ ਵਾਲੇ ਸਾਰੇ ਪਰਿਵਾਰ ਨੂੰ ਨਮਸਕਾਰ, ਬੜੇ ਮਿਸ ਕਰਦੇ ਹਾਂ ਸਭ ਨੂੰ। ਅੱਜ ਉੱਥੇ ਵੀ ਸਤਸੰਗ ਚੱਲ ਰਿਹਾ ਛੋਟੇ ਬ੍ਰਦਰ ਸ਼ੁੱਧ ਦੇ ਘਰ, ਵਾਹ ਵਾਹ। ਚਲੋ ਕਿਰਪਾ ਬਣਾਈ ਰੱਖੇ, ਇਸੇ ਤਰ੍ਹਾਂ ਖੂਬਸੂਰਤ ਕੰਮ ਮਹਾਰਾਜ ਕਰਾਈ ਰੱਖੇ, ਅਤੇ ਮਾਤਾ ਜੀ ਦੇ ਬੜਾ ਬੜੇ ਸੁੰਦਰ ਸੁੰਦਰ, ਹਾਂ ਬਾਪੂ ਸਰਦਾ ਰਾਮ ਜੀ ਮਹਾਰਾਜ ਆਉਂਦੇ ਹੁੰਦੇ ਸੀ ਕਿਰਪਾ ਉੱਥੇ ਸਾਡੀ ਕੁਟੀਆ 'ਚ, ਹੋਰ ਕਰਦੇ ਹੁੰਦੇ ਸੀਗੇ, ਅਤੇ ਮਾਤਾ ਜੀ ਦਾ ਜੋ ਮੈਨੂੰ ਯਾਦ ਹੈ ਕਿਵੇਂ ਖਿੜ ਜਾਂਦੇ ਸੀ, ਸੰਗਤ ਆਉਣੀ ਅਤੇ ਸੰਗਤ ਦੀ ਸੇਵਾ ਇੰਨੇ ਪ੍ਰੇਮ ਨਾਲ ਕਰਨੀ। ਮਹਾਰਾਜ ਮਾਤਾ ਜੀ ਨੇ ਭਜਨ ਬਣਾਇਆ ਸੀਗਾ ਕਿ ਮੇਰੇ ਘਰ ਪਰਮੇਸ਼ਵਰ ਆਇਆ ਮੈਂ ਬਲਿਹਾਰ ਜਾਨੀ, ਸਹੀਓ ਮੈਨੂੰ ਦੇਵੋ ਵਧਾਈ, ਮੈਂ ਕੈਸੀ ਸੋਹਣੀ ਕਿਸਮਤ ਪਾਈ, ਸਹੀਓ ਮੈਨੂੰ ਦੇਵੋ ਵਧਾਈ, ਮੈਂ ਕੈਸੀ ਸੋਹਣੀ ਕਿਸਮਤ ਪਾਈ, ਕੈਸੀ ਸੋਹਣੀ ਕਿਸਮਤ ਪਾਈ, ਗੁਰਾਂ ਦੇ ਦਰਸ਼ਨ ਪਾਣੀਆਂ, ਮੇਰੇ ਘਰ ਪਰਮੇਸ਼ਵਰ ਆਇਆ ਮੈਂ ਬਲਿਹਾਰ ਜਾਨੀ, ਨਾ ਰੱਜਾ ਦਿਲ ਕਰੇ ਸਾਰੀ ਦੁਨੀਆ ਤਜਾ, ਗੁਰਾਂ ਨੂੰ ਵੇਖ ਵੇਖ ਨਾ ਰੱਜਾ ਦਿਲ ਕਰੇ ਸਾਰੀ ਦੁਨੀਆ ਤਜਾ, ਦਿਲ ਕਰੇ ਸਾਰੀ ਦੁਨੀਆ ਤਜਾ, ਸਾਰੇ ਜਗ ਨੂੰ ਸੁਣਾ ਦੀਆ ਮੇਰੇ
ਉਹਦੇ ਬੜੇ ਸੁੰਦਰ ਸੁੰਦਰ ਭਜਨ ਮਹਾਰਾਜ ਜੀ ਮਾਤਾ ਜੀ ਲਿਖ ਗਏ ਨੇ, ਬੜੀਆਂ ਸੁੰਦਰ ਸੁੰਦਰ ਅਰਦਾਸਾਂ ਲਿਖ ਕੇ ਚਲੇ ਗਏ ਨੇ। ਇੱਕ ਆਰਤੀ ਮੈਂ ਭੇਜੀ ਹੈ ਯੂਟਿਊਬ ਦੇ ਉੱਪਰ, ਉਹ ਆਰਤੀ ਮਾਤਾ ਜੀ ਨੇ ਆਪ ਲਿਖੀ ਬੜੇ ਪਿਆਰ ਦੇ ਨਾਲ, ਬਹੁਤ ਓਮ ਜੈ ਬਾਪੂ ਪਿਆਰਾ, ਓਮ ਜੈ ਬਾਪੂ ਪਿਆਰਾ, ਤੁਮ ਸਭ ਜਗ ਕੇ ਦਾਤਾ, ਤੁਮ ਸਭ ਜਗ ਕੇ ਸੁਆਮੀ, ਤੁਮ ਪਾਲਨਹਾਰਾ, ਓਮ ਜੈ ਬਾਪੂ ਪਿਆਰਾ। ਬਾਪੂ ਸ਼ਰਧਾ ਰਾਮ ਜੀ ਦੀ ਉਸਤਤ ਹੈ ਜੇ ਆਰਤੀ ਲਿਖੀ। ਅਤੇ ਫਿਰ ਆ ਬੜਾ ਜਿਹੜਾ ਸੰਗਤ ਜੀ, ਤੁਸੀਂ ਬੜਾ ਪਿਆਰ ਦੇ ਨਾਲ ਉਹਨੂੰ ਇੰਨਾ ਪਿਆਰ ਦਿੱਤਾ ਇਹ ਵਾਲੇ ਭਜਨ ਨੂੰ, ਕਿ ਕਿਹੜਾ ਕਿ ਮੈਨੂੰ ਮਾਨ ਹੈ ਤੇਰੀ ਕਿਰਪਾ ਦਾ, ਮੇਰਾ ਮਾਨ ਨੀ ਮਾਣੀ ਦਾ ਤੋੜੀ ਨਾ, ਮੇਰਾ ਮਾਨ ਨੀ ਮਾਣੀ ਦਾ ਤੋੜੀ ਨਾ, ਮੈਂ ਤਾਨ ਡਿਗੀਦਰ ਤੇਰੇ ਤੇ, ਮੈਨੂੰ ਖਾਲੀ ਸਤਿਗੁਰ ਮੋੜੀ ਨਾ, ਮੈਨੂੰ ਮੇਰਾ ਮਾਨ ਨੀ ਮਾਣੀ ਦਾ ਤੋੜੀ ਨਾ, ਮੇਰਾ ਮਾਨ ਨੀ ਮਾਣੀ ਦਾ ਤੋੜੀ ਨਾ। ਬਹੁਤ ਸੁੰਦਰ ਜੀਵਨ ਬਿਤਾਇਆ, ਔਰ ਛੁੱਟੀਆਂ ਦੇ ਵਿੱਚ ਇਸ ਤਰ੍ਹਾਂ ਵੀ ਨੰਦਾ ਜੋਰ ਲਾਂਬੜਾ ਸਾਹਿਬ ਇਹ ਇੱਥਾਂ ਉਸ ਡੇਰਿਆਂ ਦੇ ਉੱਤੇ ਚਲੇ ਜਾਂਦੇ ਸੀਗੇ ਵੀ ਸੰਤਾਂ ਦੇ ਚਰਨਾਂ ਦੇ ਵਿੱਚ ਉੱਥੇ ਸੇਵਾ ਕਰਨੀ, ਸਾਡੇ ਕੋਲ ਵੀ ਥੋੜ੍ਹੀ ਬਹੁਤ ਸੇਵਾ ਕਰਾਉਣੀ। ਵਾਹ ਵਾਹ, ਬਹੁਤ ਸੁੰਦਰ ਜੋ ਉਹਨਾਂ ਦੇ ਕੋਲੋਂ ਸੁਣ ਸੁਣ ਕੇ ਬਾਪੂ ਸ਼ਰਧਾ ਰਾਮ ਜੀ ਦੀਆਂ ਉਸਤਤ, ਉਹਨਾਂ ਦੇ ਗੁਣ, ਉਹਨਾਂ ਦੇ ਗੁਣਗਾਨ ਸੁਣ ਸੁਣ ਕੇ ਸਾਨੂੰ ਵੀ ਥੋੜ੍ਹਾ ਜਿਹਾ ਪ੍ਰੇਮ ਹੋ ਗਿਆ। ਔਰ ਫਿਰ ਬਾਪੂ ਹਰ ਭਗਵਾਨ ਜੀ ਮਹਾਰਾਜ ਨੇ ਤਾਂ ਕਿਆ ਬਾਤ, ਉਹਨਾਂ ਨੇ ਤਾਂ ਐਸਾ ਮਤਲਬ ਕਿ ਜੀਵਨ ਦੇ ਵਿੱਚ ਚੇਂਜ ਲਿਆਤਾ, ਐਸਾ ਪ੍ਰੇਮ ਦੇ ਨਾਲ ਭਰ ਦਿੱਤਾ, ਸਾਰਿਆਂ ਨੂੰ ਭਰ ਦਿੱਤਾ, ਮੇਰੇ 'ਤੇ ਵੀ ਬੜੀ ਕਿਰਪਾ ਕੀਤੀ ਔਰ ਐਸਾ ਭਰ ਦਿੱਤਾ ਕਿ ਆਨੰਦ ਹੀ ਆਨੰਦ ਐਸੇ ਖੇੜੇ ਸੀਗੇ ਉਹਨਾਂ ਦੇ ਰਹਿੰਦਿਆਂ। ਬਾਪੂ ਹਰ ਭਗਵਾਨ ਜੀ ਨੇ ਬਹੁਤ ਪਿਆਰ ਦਿੱਤਾ। ਅਤੇ ਫਿਰ ਅਸੀਂ ਇੱਕ ਵਾਰੀ ਫਿਰ ਉਹ ਕਹਾਂਗੇ ਕਿ ਜਿਹੜਾ ਕਿ ਲੱਗੇ ਰਹੇ ਮੇਲੇ ਦਰਬਾਰ ਪੇ ਤੇਰੇ, ਯੂੰ ਆਨੰਦ ਬਰਸਾ ਰਹੇ, ਲੱਗੇ ਰਹੇ ਮੇਲੇ ਦਰਬਾਰ ਪੇ ਤੇਰੇ, ਯੂੰ ਆਨੰਦ ਬਰਸਾ ਰਹੇ, ਗਾਉਂ ਤੇਰੇ ਭਜਨ ਕਰੂੰ ਤੇਰੇ ਸ਼ੁਭ ਦਰਸ਼ਨ, ਫਿਰ ਸੇ ਆਨੇ ਕੋ ਮਨ ਤਰਸਤਾ ਰਹੇ, ਚਲਤਾ ਰਹੇ ਹਵਨ ਹੋਤਾ ਰਹੇ ਸਤਸੰਗ, ਫਿਰ ਸੇ ਆਨੇ ਕੋ ਮਨ ਤਰਸਤਾ ਰਹੇ। ਮੇਰਾ ਯੇ ਜੀਵਨ ਤੂਨੇ ਇੱਕ ਦ੍ਰਿਸ਼ਟੀ ਸੇ ਸਮਾਰਾ ਹੈ, ਮੇਰਾ ਯੇ ਜੀਵਨ ਤੂਨੇ ਇੱਕ ਦ੍ਰਿਸ਼ਟੀ ਸੇ ਸਮਾਰਾ ਹੈ, ਤੂੰ ਹੈ ਤੋ ਹਰ ਸਹਾਰਾ ਹੈ ਬਾਪੂ ਸ਼ਰਧਾ ਰਾਮ, ਬਾਪੂ ਸ਼ਰਧਾ ਰਾਮ ਤੂੰ ਹਮ ਜਾਨ ਸੇ ਵੀ ਪਿਆਰਾ ਹੈ ਬਾਪੂ ਸ਼ਰਧਾ ਰਾਮ, ਸਤਿਗੁਰੂ ਸ਼ਰਧਾ ਰਾਮ, ਸਵਾਮੀ ਸ਼ਰਧਾ ਰਾਮ। ਵਾਹ ਜੀ ਵਾਹ, ਮਾਤਾ ਜੀ ਪਿਤਾ ਜੀ, ਵੀ ਮਿਸ ਯੂ ਸੋ ਵੈਰੀ ਮੱਚ, ਵੀ ਲਵ ਯੂ ਸੋ ਵੈਰੀ ਮੱਚ। ਵਾਹ ਵਾਹ, ਜੈ ਜੈਕਾਰ, ਓਮ ਬਾਪੂ ਸ਼ਰਧਾ ਰਾਮ ਜੀ ਮਹਾਰਾਜ ਆਪ ਕੀ ਸਦਾ ਜੈ, ਸਭ ਸੰਤਨ ਕੀ ਜੈ।